अज का ब्लॉग शुरू कर जा रहे हैं जी। साड़ी बेटी तरनजीत कौर का जन्मदिन है, खालसा वाहिगुरु जी की फतेह। सो बड़ी कृपा इन्हां ते, सो धर्म का प्रचार भी करते हैं। सो कथा कवाचक और भैन जी होनी है मेरा बेटा तरनजीत कौर, फतेह बुला दो बेटे। वाहिगुरु जी का खालसा वाहिगुरु जी की फतेह। तुसीं बोलो वाहेगुरु जी का खालसा वाहेगुरु जी की फतेह। चलो चले तो तू ही वाहेगुरु जी का खालसा वाहेगुरु जी की फतेह। वाहेगुरु दोबारा वाहेगुरु जी का खालसा वाहेगुरु जी की फतेह। शाबाश शाबाश शाबाश। सो करते हैं जी शुरुआत बच्चों के महाराज गुरसिखी जीवन चढ़ती कला हर मैदान फतेह करन। इधर साढ़े माता जी जिन्हों के ये अगो पोतरी है। सो इधर भाई साहब भाई मनजीत सिंह जी, ताया जी, कुड़ी दे ताया जी, नन्हे मुन्ने बच्चे, इधर इधर ताई जी। बोले सो निहाल सत श्री अकाल। सो बच्चों नूं शौक होंदा जी। सो यो चलो जी। हाँ जी फोटो खिंच लो, फोटो खिंच लो। सो छकते हैं जी आप हूँ। चलो चलो जी चलो। ये छोटा नाराज हो गया, कहिंदा मैनू पहले नहीं किया। सो लो मिल गया हूँ। लो जी गुरु साहब की कृपा ना फिर साड़ी जोड़ी इकट्ठी हुई है जी। सारे त्यौहार इकट्ठे मनाने, ਕਿਤੇ ਘੁੰਮਣ ਜਾਣਾ, ਨਗਰ ਕੀਰਤਨ ਤੇ ਸੰਤਰੇ ਇਕੱਠੇ ਕਰਨੇ, ਹਾਂ ਔਰ ਸੰਗਰਾਂਦ ਤੇ ਮੱਸਿਆ ਦੀ ਸੇਵਾ ਸ਼ੁਰੂ ਕੀਤੀ ਸੀ। ਭਾਜੀ ਹੁੰਦੇ ਸੀ ਗੁਰੂ ਗੁਰਪਾਲ, ਹਾਂ ਤੇ ਫਿਰ ਉਸ ਤੋਂ ਬਾਅਦ ਸਾਰੇ ਜੀ ਇੱਧਰ ਉੱਧਰ ਚਲੇ ਗਏ, ਕੋਈ ਅਮਰੀਕਾ ਕੋਈ ਕੈਨੇਡਾ। ਸੋ ਇਕੱਠੇ ਹੋਏ ਜੀ ਅੱਜ ਗੁਰੂ ਸਾਹਿਬ ਕਿਰਪਾ ਕਰਨੇ, ਜੋ ਸਾਡੀ ਜੋੜੀ ਹੈ ਜੀ ਪੱਕੀ ਰਹੇ। ਸੋ ਗੁਰਸਿੱਖੀ ਜੀ ਗੁਰਸਿੱਖੀ ਜੀਵਨ ਮਹਾਰਾਜ ਬਖਸ਼ਣ ਜੀ। ਚਾਹ ਛੱਕ ਰਹੇ ਜੀ ਗਰਮਾ ਗਰਮ, ਚਲਦੇ ਹਾਂ ਜੀ ਹੁਣ ਚਾਹ ਛੱਕ ਲਈਏ ਕਿਉਂਕਿ ਅੱਜ ਵਾਪਸੀ ਹੈ ਜੀ ਇੰਗਲੈਂਡ ਦੀ। ਇੱਥੋਂ ਅਸੀਂ ਜਾਵਾਂਗੇ ਹੁਣ ਦਿੱਲੀ ਨੂੰ। ਸੋ ਦਰਸ਼ਨ ਕਰੋ ਜੀ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦਾ ਡੇਰਾ। ਅਸੀਂ ਪਹੁੰਚ ਗਏ ਜੀ ਕਪੂਰਥਲਾ। ਇੱਥੋਂ ਅਸੀਂ ਲੈਂਦੇ ਮਠਿਆਈ। ਭਾਜੀ ਹੁਣੇ ਫੋਨ ਆਇਆ ਸੀਗਾ, 5 ਡੱਬੇ ਚਾਹੀਦੇ ਸੀਗੇ ਬਰਫੀ ਦੇ, ਫਰੈਸ਼ ਹੈ ਨਾ? ਥੈਂਕ ਯੂ ਭਾਜੀ। ਮੈਨੂੰ ਮੈਨੂੰ ਟੇਸਟ ਦਿਖਾਓ ਭਾਜੀ। ਉਹ ਬਰਫੀ ਚਾਹੀਦੀ ਹੈ, ਬਰਫੀ ਜਿਹੜੀ ਉਹ ਭੁੰਨੀ ਹੁੰਦੀ ਹੈ ਜਿਹੜੀ। ਥੋੜ੍ਹੀ ਦਿਓ ਥੋੜ੍ਹੀ ਦਿਓ ਭਾਜੀ ਥੋੜ੍ਹੀ ਦਿਓ। ਠੀਕ ਹੈ ਜੀ, ਓਕੇ ਜੀ। ਇੱਕ ਮਿੰਟ, ਕਿੱਦਾਂ ਕਿਲੋ? 440 ਰੁਪੀਸ ਕੇਜੀ। ਠੀਕ ਹੈ ਜੀ, ਠੀਕ ਹੈ ਭਾਜੀ। ਇੱਕ ਮਿੰਟ ਲਓ ਜੀ, ਆਪਣੇ ਵਾਸਤੇ ਫਰੈਸ਼ ਪੈਕ ਹੋ ਰਹੀ ਹੈ ਭਾਜੀ ਹੁਣੀ ਕਰ ਰਹੇ। ਦਰਸ਼ਨ ਕਰੋ ਜੀ ਗੁਰੂ ਨਾਨਕ ਮਿਸ਼ਨ ਹੋਸਪਿਟਲ। ਲਓ ਜੀ ਆਪਾਂ ਬਾਈਪਾਸ ਜਲੰਧਰ ਰਾਈਟ ਦਿੱਲੀ 381 381। ਹੈਲੋ ਜੀ, ਆ ਗਏ ਜੀ, ਆ ਗਏ ਆਪਾਂ। ਤੇਲ ਪਾਉਣ ਤੋਂ ਬਾਅਦ ਚੱਲਦੇ ਹਾਂ ਜੀ ਆਪਾਂ ਹੁਣ ਦਿੱਲੀ ਵੱਲ ਚੱਲੇ ਪਾਉਂਦੇ ਹਾਂ। ਪਹੁੰਚ ਗਏ ਜੀ ਟਰਮੀਨਲ 3, ਆਪਾਂ ਚੱਲਦੇ ਹਾਂ ਜੀ, ਪਾਰਕਿੰਗ ਲੱਭਦੇ ਹਾਂ। ਅਸੀਂ ਇੰਟਰ ਕਰ ਗਏ ਜੀ ਕਾਰ ਪਾਰਕ 'ਚ।
ਕਰਦੇ ਹਾਂ ਵੇਟ ਜੀ, ਆਪਾਂ ਟੈਕਸੀ ਬੁੱਕ ਕੀਤੀ ਹੈ, ਵੇਟ ਕਰਦੇ ਹਾਂ। ਸੋ ਗੱਡੀ ਆ ਗਈ ਸੀ ਜੀ, ਨਾਈਸ ਭਾਅ ਜੀ। ਅਸੀਂ ਬੁੱਕ ਕੀਤੀ ਸੀ ਸਕਾਈ ਐਕਸ, ਸੋ ਇਹ ਕੰਪਨੀ ਲੋਕਲ ਹੈ ਹੇਜ਼ ਵਿੱਚ, ਹੈ ਜਿੱਥੇ ਗੁਰੂ ਨਾਨਕ ਸਕੂਲ ਹੈ ਨਾ ਉੱਥੇ ਇਹਨਾਂ ਦਾ ਆਫਿਸ ਹੈ। ਜਲਦੀ ਆ ਜਾਂਦੇ ਆ, ਛੱਡ ਕੇ ਵੀ ਇਹੀ ਗਏ ਸੀਗੇ, ਹੁਣ ਆਉਂਦੀ ਵਾਰ ਅਸੀਂ ਇਹੀ ਬੁੱਕ ਕਰ ਲਈ ਸੀ। ਕੈਸ਼ ਪੇਮੈਂਟ ਹੈਗੀ ਹੈ, ਕੈਸ਼ ਪੇਮੈਂਟ ਲੈ ਲੈਂਦੇ ਆ। ਅਸੀਂ ਪਹੁੰਚ ਗਏ ਜੀ ਸਾਊਥ ਹੋਲ। ਕਿਰਪਾ ਗੁਰੂ ਸਾਹਿਬ ਦੀ ਹੋ ਗਈ ਜੀ, ਪਹੁੰਚ ਗਏ ਘਰ ਆਪਾਂ। ਚਲਦੇ ਹਾਂ ਜੀ, ਹੁਣ ਕੁਛ ਖਾਂਦੇ ਹਾਂ, ਫੁਲਕਾ ਬਣਿਆ ਹੋਏਗਾ। ਧੰਨਕੋਟ ਧੰਨਵਾਦ ਗੁਰੂ ਸਾਹਿਬ ਦਾ, ਧੰਨ ਗੁਰੂ ਰਾਮਦਾਸ ਜੀ, ਬਖਸ਼ਿਸ਼ ਕੀਤੀ ਹੈ, ਥੈਂਕ ਯੂ ਬਾਬਾ ਜੀ ਦਾ। ਸੋ ਬਣੇ ਰਹੋ ਜੀ ਅਗਲੇ ਵਲੋਗ ਤੱਕ, ਆਪਣਾ ਧਿਆਨ ਰੱਖਣਾ ਜੀ।